ਹਲਚਲ ਟੀਵੀ ਨਿਊਜ਼। ਪੰਜਾਬ ਵਿੱਚ ਅਗਵਾ ਦੀਆਂ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ ਨੇ। ਦੁਬਾਰਾ ਫਿਰ ਮਾਮਲਾ ਦੇਖਣ ਨੂੰ ਮਿਲਿਆ ਗੁਰਦਾਸਪੁਰ। ਗੁਰਦਾਸਪੁਰ ਦੇ ਪੁਰਾਣਾ ਸ਼ਾਨਾ ਦੇ ਅਧੀਨ ਆਉਂਦੇ ਪਿੰਡ ਨੰਗਲ 'ਚ ਇੱਕ ਔਰਤ ਕੋਲੋਂ ਕੁਝ ਕਾਰ ਸਵਾਰ ਵਿਅਕਤੀਆਂ ਨੇ ਉਸਦੇ ਦੋ ਬੱਚੇ ਖੋ ਕੇ ਫਰਾਰ ਹੋ ਗਏ ਨੇ। ਘਟਨਾ ਸੰਬੰਧੀ ਸੂਚਨਾ ਮਿਲਦੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਾਨੂੰ ਦੱਸ ਦਿਨ ਨੇਹਾ ਸੰਦੀਪ ਕੌਰ ਆਪਣੇ ਪੁੱਤਰ ਮਨਜੋਤ ਸਿੰਘ ਅਤੇ ਮਨਵੀਰ ਸਿੰਘ ਨੂੰ ਸਕੂਲ ਛੱਡਣ ਲਈ ਆਪਣੇ ਪਿੰਡ ਨੰਗਲ ਤੋਂ ਪੁਰਾਣਾ ਸ਼ਾਨਾ ਜਾ ਰਹੀ ਸੀ ਤੇ ਰਸਤੇ 'ਚ ਇਨੋਵਾ ਕਾਰ ਸਵਾਰ ਕੁਝ ਵਿਅਕਤੀਆਂ ਨੇ ਉਸਦਾ ਰਸਤਾ ਰੋਕ ਕੇ ਪਹਿਲਾਂ ਉਸ ਨਾਲ ਕੁੱਟਮਾਰ ਕੀਤੀ ਤੇ ਫਿਰ ਉਸਦੇ ਦੋਨੋ ਬੱਚੇ ਜ਼ਬਰਦਸਤੀ ਖੋ ਕੇ ਫਰਾਰ ਹੋ ਗਏ। ਖੈਰ ਪੁਲਿਸ ਨੇ ਇਹ ਮਾਮਲਾ ਰੰਜਿਸ਼ ਦਾ ਦੱਸਿਆ ਹੈ। ਆਪਣੇ ਬੱਚਿਆਂ ਨੂੰ 7:45 ਤੇ ਘਰੋਂ ਲੈ ਕੇ ਤੁਰੀ ਹਾਂ ਤੇ ਜਦੋਂ ਮੈਂ ਆਵਲਾ ਮੋੜ ਚਾਵੇ ਵਾਲਾ ਜਦੋਂ ਇੱਧਰ ਨੂੰ ਆਉਂਦਾ ਵਾ ਉੱਥੋਂ ਆਉਣ ਡੀ ਸਾਂ, ਇੱਕ ਮਗਰੋਂ ਨੋਵਾ ਗੱਡੀ ਆਈ ਹੈ। ਉਹਨਾਂ ਦੇ ਵਿੱਚੋਂ 3-4 ਜਣੇ ਬਾਹਰ ਨਿਕਲੇ ਨੇ। ਉਹਨਾਂ ਨੇ ਅਗਲੇ ਬੰਨੇ ਮੇਰੇ ਗੱਡੀ ਕਰਕੇ ਮੇਰੇ ਮਗਰੋਂ ਨਿਆਣੇ ਖੋਏ ਨੇ। ਇੱਕ ਐਕਟਿਵਾ ਦੇ ਵਿੱਚ ਫੋਨ ਪਿਆ ਉਹ ਵੀ ਲੈ ਗਏ ਨੇ। ਗਲ 'ਚ ਚੈਨੀ ਪਾਈ ਉਹ ਵੀ, ਐਕਟਿਵਾ ਦੀ ਚਾਬੀ ਵੀ ਨਾਲ ਹੀ, ਨੋਵਾ ਗੱਡੀ ਬਰਾਊਨ ਕਲਰ ਦੀ। ਵੱਡੇ ਦਾ ਨਾਮ ਮਨਜੋਤ ਸਿੰਘ ਸੀ, ਉਹਦੀ ਉਮਰ 9 ਸਾਲ ਸੀ। ਛੋਟੇ ਦਾ ਮਨਵੀਰ ਸਿੰਘ, ਉਹਦੀ ਉਮਰ 5 ਸਾਲ ਸੀ। ਇੱਕ UKG 'ਚ ਪੜ੍ਹਦੇ ਜਿਹੜਾ 5 ਸਾਲ, ਜਿਹਦੀ 9 ਸਾਲ ਉਹ 3rd class 'ਚ ਵਾ। ਤੁਹਾਨੂੰ ਕਹਿੰਦੇ ਸ਼ੱਕ? ਮਤਲਬ ਮੈਂ ਉਹਨਾਂ ਨੂੰ ਦੇਖਿਆ ਨਹੀਂ ਹੈਗਾ, ਪਰ ਮੇਰੇ ਆਪਣੇ ਘਰ ਵਾਲੇ 'ਤੇ ਵੀ ਮੈਨੂੰ ਸ਼ੱਕ ਆ ਕਿ ਉਹ ਨਿਆਣੇ ਚਕਵਾ ਸਕਦਾ ਵਾ ਮੇਰੇ, ਕਿਉਂਕਿ ਸਾਡਾ ਝਗੜਾ ਚੱਲਣ ਡਿਆ ਵਾ ਉਹਨਾਂ ਦੇ ਨਾਲ। ਤਾਂ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਨੂੰ ਨਿਆਣੇ ਨਹੀਂ ਚਾਹੀਦੇ, ਮੈਂ ਤੈਨੂੰ ਜਾਇਦਾਦ ਵਗੈਰਾ ਕੁਝ ਨਹੀਂ ਦੇਣਾ ਹੈਗਾ, ਸਿਰਫ ਇੱਕ ਨਿਆਣੇ ਤੂੰ ਰੱਖ ਲਾ। ਅਤੇ ਆਹ 10 ਦਿਨਾਂ ਬਾਅਦ ਉਹਨੇ ਫੋਨ ਜਦੋਂ ਕੀਤਾ, 10 ਦਿਨਾਂ ਬਾਅਦ ਫਿਰ ਆਹ ਘਟਨਾ ਚੱਲ ਪਈ ਹੈ। ਮੇਰੇ ਕੋਲ ਰਿਕਾਰਡਿੰਗਾਂ ਵੀ ਜਿਹੜੀਆਂ ਨੇ, ਮੰਮੀ ਨੇ, ਮੇਰੀ ਸੱਸ ਨੇ ਧਮਕੀਆਂ ਦਿੱਤੀਆਂ ਸੀ ਰਫਲਾ ਵਾਲੇ ਲਿਆ ਕੇ। ਮੇਰੇ ਰਮਦਾਸ ਸਹੁਰੇ ਨੇ ਪਿੰਡ ਜੱਸੜਾ, ਹਥਿਆਰ ਦਾ ਤਾਂ ਮੇਰੇ ਸਾਹਮਣੇ ਤਾਂ ਨਹੀਂ, ਪਰ ਉਹ ਜਿਹੜਾ ਮੁੰਡਾ ਵਿਚਾਰਾ ਬਚਾਉਣ ਲੱਗਾ ਸੀ ਉਹਨੂੰ ਕਹਿੰਦਾ ਸੀ ਮੈਂ ਗੋਲੀ ਮਾਰ ਦੇਣੀ ਹੈ। ਉਹ ਜਿਹੜਾ ਕਾਲਾ ਜਿਹਾ ਮੁੰਡਾ ਵਿੱਚੋਂ ਬਾਹਰ ਨਿਕਲਿਆ ਸੀ, ਉਹਨੇ ਮਫਲਰ ਪਾਇਆ ਸੀ, ਕਹਿੰਦਾ ਜੇ ਤੂੰ ਗਾਂ ਆਇਆ ਤੈਨੂੰ ਗੋਲੀ ਮਾਰ ਦੇਣੀ ਹੈ। ਅੱਜ ਸਵੇਰੇ ਸੰਦੀਪ ਕੌਰ ਨਾਂ ਦੀ ਲੇਡੀ ਆ, ਇਹ ਆਪਣੇ ਦੋ ਬੱਚਿਆਂ ਨੂੰ ਚਾਵਾ ਸਕੂਲ ਵਿੱਚ ਛੱਡਣ ਜਾ ਰਹੀ ਸੀ ਅਤੇ 4 ਬੰਦੇ ਨੋਵਾ ਗੱਡੀ ਵਿੱਚ ਸੀ ਅਤੇ ਬੱਚੇ ਦੇ ਕੋਲੋਂ ਲੈ ਕੇ ਅਤੇ ਉਹ ਗੱਡੀ ਭਜਾ ਕੇ ਗੁਰਦਾਸਪੁਰ ਵੱਲ ਨੂੰ ਚਲੇ ਗਏ। ਘਟਨਾ ਦਾ ਪਤਾ ਲੱਗਣ 'ਤੇ ਅਸੀਂ ਤੁਰੰਤ ਇੱਥੇ ਪਹੁੰਚੇ ਹਾਂ। ਅਸੀਂ ਆਪਣੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ, ਇਹਦਾ ਆਪਣੇ ਪਤੀ ਦੇ ਨਾਲ ਜਿਹੜਾ ਪਰਿਵਾਰਕ ਡਿਸਪਿਊਟ ਆ, ਸੰਭਾਵਨਾ ਲੱਗ ਰਹੀ ਆ ਕਿ ਸ਼ਾਇਦ ਉਹ ਲੈ ਗਿਆ ਜਾਂ ਕੋਈ ਬੰਦੇ ਭੇਜੇ ਹੋਣ। ਅਸੀਂ ਪਾਰਟੀਆਂ ਰਵਾਨਾ ਕਰ ਦਿੱਤੀਆਂ, ਮੈਂ ਖੁਦ ਵੀ ਜਾ ਰਿਹਾ, ਅਸੀਂ 2-3 ਘੰਟਿਆਂ ਵਿੱਚ ਇਹਨੂੰ ਜਿਹੜਾ ਟਰੇਸ ਕਰ ਲਵਾਂਗੇ। ਇੱਕ 9 ਸਾਲ ਦਾ, 5 ਸਾਲ ਦਾ ਜੀ, ਇਹ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇੱਥੇ ਪੜ੍ਹਦੇ ਆ, ਪੰਡੋਰੀ ਤਿਬੜੀ ਛਾਉਣੀ। ਆਪ ਦੇਖ ਰਹੇ ਹੈ ਹਲਚਲ ਟੀਵੀ ਨਿਊਜ਼।